बिस्मिल्लाह अस्सलाम वालेकुम सब बहन भाइयों को। तो आज की वीडियो का आगाज़ करते हैं। अच्छा जी, चूल्हे से अग जलाते हैं तो दोपहर का मजदूरों वास्ते सन बनाने हैं। कैसे रहने भाभी महवेश? प्याज कटे हरिया मिर्चा इस तरह तैयार कर रही थे। मैं चलो मैं बैठी सालन बना लैनी हूँ, तुम रोटियां बना लो तो फिर बच्चों दें। रख लिया बाल्टियां घी आलिया मिर्चा आलिया को देखची भी लाते हम चूल्हे च अग जला के बनाते हैं अंडे प्याज का सालन। अच्छा जी, अग जला लिया, घी डाल दिया देखती जी। अच्छा जी, घी डाल दिता देखती। इतने अम्मी जी हमारी गाँव घी खाते असी ऑयल खाने, इन्हों ने मशवरा दिता। अच्छ मैं अम्मी जी ने आख्या तुम भी ऑयल खाया करो, अक्सर ही थोड़ी तबीयत ठीक नहीं रहती। कहते चलो ठीक है, अगे तो ऑयल लाया करांगे। तो चलो हम ऑयल इस तरह गर्म हों, प्याज पा लें। ऑयल अच्छी तरह गर्म हो गया, घर ऑयल च सालन बनाई दा ते ऑयल ही कही जाती है। घी वैसे ढालिया हुआ, प्याज पा लें। प्याज अच्छी तरह फ्राई कर दें। फिर उसके बाद फिर नमक मिर्चा पावे। अच्छा जी, चार अंडे में अंडे प्याज पाऊंगी, चार अंडे भी रख लिया को टोकरी पा के साइड के। प्याज अगले फ्राई हो रहा, थोड़ा और फ्राई करेंगे तो थोड़े खड़े खड़े प्याज होते मुझे अच्छे लगते अंडा प्याज ना बनाने। अंडे प्याज बन गए तो हम तवे पर इतने रोटी भाभी मैं बना लगी है। देखो तवे पर बनाते हैं या तंदूर से बनाते? भाभी मैं तवे पर बनानी या तंदूर से? अच्छा, बाकी मजदूरों की तंदूर से पका लेंगे। तो चलो जी, और भी जो कुछ अच्छा सीन हो अपने भैन भाई ने जरूर शेयर करांगे। तो अंडा प्याज मैं बना दिता वा, बच्चों पसंद सी इस करके बनाया वा, तो नाल मजदूरों का भी सर जाएगा। अच्छा जी, मार अंडे प्याज में रोटी खा रहा बैठा। तो आ कंबलों की हालत देखो, सुबह तय करके रखे हाँ जी। अम्मी ने उत्ते मिट्टी वाले पैर ला ला के सारे हाथ हाँ देखो पता नहीं हाँ पता नहीं की डोलिया है उपर हाँ जी। अच्छा आ कपड़े थोड़े रख दा ट्रंक च? अच्छा, ये अम्मी जी के ट्रंक च कपड़े रख दा। लो आंदे कढ ले बाहर, ये थोड़े इस्त्री करके टंग दिंदियां। हाँ जी, इस्त्री करके टंग दिया, पता नहीं की लग गया पै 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 नहीं निशान जहा। अच्छा सलवार धो दंदियां ऐदा ना जहा झूला दिया बेटा। हाँ सारे थोड़े मिस्त्री करके रख दी। हाँ ये मैं कहता लास्ट कर पा देना सेव चंग लोगे ना। हाँ जी, दूगे और ठीक है भैया। हाँ गई जाने कम मजा तो काम ही नहीं मक्का था ठीक। नहीं नहीं वो मिस्त्री करके ना रात हाँ जी। अच्छी अच्छी हाँ नहीं बारे रहने छोटे रख लें सिलाई कीते देख ला रखे तो है एक दिन कितने पता नहीं कितने रख लाए शहर रख लें ज्यादा रहा नहीं गर्म कपड़े सारे ओर रख लिया कुकर सौखे रह भुख लग गई है वो छोटे जा जाओ छोटे छोड़ा फिर। अच्छा चलो देख लेंगे। आ जो सिलाई कीते है ना जो सर्दियां पाने वाले ये सिट दे चक ओदे चीज पावा। अच्छा, ये रख दे जी। हाँ दूसरे फिर लभदे आ। जी अच्छा जी, चल कोई नहीं। अम्मी जी ने जेडे अपने पिछले साल के सूट लैके रखे मैनू तो कोई नहीं जेन ची
ਕਹਿੰਦੀ ਸੀ ਮੇਰਾ ਸਮੈਰਾ ਦੋ ਸੂਟ ਪਏ ਤੇ ਉਹ ਸਿਲਾਈ ਕਰਦੀ ਨਾ ਜਦੋਂ ਇੱਥੇ ਆਈ ਤੇ ਹੁਣ ਅੰਮੀ ਜੀ ਮੈਨੂੰ ਦਿਖਾਉਣ ਲੱਗਿਆ ਵੀ ਮੈਂ ਕਿਹਾ ਸੀ ਅੰਮੀ ਜੀ ਮੈਨੂੰ ਤਾਂ ਜ਼ਿਹਨ 'ਚੋਂ ਨਿਕਲ ਗਿਆ ਕਿਹੜੇ ਤੁਹਾਡੇ ਕੱਪੜੇ ਦੀ ਖੋਲ੍ਹ ਕੇ ਦੇਖ ਲਓ ਖੋਲ੍ਹ ਕੇ ਦੇਖ ਲਓ ਹਾਂਜੀ ਇਹ ਦੁਪੱਟਾ ਹੀ ਲੱਗ ਰਿਹਾ ਮੈਨੂੰ ਬਹੁਤ ਪਿਆਰਾ ਅੰਮੀ ਦਾ ਸੂਟ ਹੈ ਮੈਂ ਕਿਹਾ ਸੀ ਮੈਨੂੰ ਨਾ ਇਹਦੀ ਤਸਵੀਰ ਵਟਸਐਪ ਕਰਿਓ ਅਤੇ ਮੈਂ ਨਾਲ ਕੋਈ ਨਾ ਕੋਈ ਚੀਜ਼ ਇੱਥੋਂ ਲਈ ਆਊਂਗੀ ਹਾਂਜੀ ਦੁਪੱਟਾ ਹੀ ਆ ਇਹ ਦੁਪੱਟਾ ਹੀ ਆ ਇਹਨੂੰ ਵੀ ਚਾਰ ਸਵੇਰੇ ਪੀਕੋ ਕਰਵਾਇਆ ਜਿਹੜਾ ਵਾਈਟ ਜਿਹਾ ਵਾ ਨਾ ਇਹ ਕੰਨੀ ਜੀ ਕੱਟੀ ਜਾਊਗੀ ਤੇ ਨਹੀਂ ਤਾਂ ਸੋਹਣੀ ਨਹੀਂ ਲੱਗਦੀ ਹੈਗੀ ਆਹ ਦੇਖੋ ਨਾ ਮੈਂ ਜਿਹੜਾ ਦੁਪੱਟਾ ਲਿਆ ਸੀ ਮੈਂ ਪੀਕੋ ਨਹੀਂ ਕਰਵਾਈ ਤਾਂ ਵਾਈਟ ਕੰਨੀ ਸੋਹਣੀ ਨਹੀਂ ਲੱਗਦੀ ਹਾਂਜੀ ਅੱਛਾ ਇਹ ਸੀ ਤੁਹਾਡਾ ਸੂਟ ਲੈ ਕੇ ਦੇਖਿਓ ਲੈ ਕੇ ਤਾਂ ਮੈਂ ਖੁਦ ਹੀ ਆਈ ਸੀ ਲੇਕਿਨ ਮੇਰੇ ਜ਼ਿਹਨ 'ਚ ਨਹੀਂ ਸੀ ਹੈ ਕਮੀਜ਼ ਖੋਲ੍ਹੋ ਤੇ ਡਿਜ਼ਾਇਨ ਵੀ ਭੁੱਲ ਗਿਆ ਹੋਇਆ ਕੱਲ੍ਹ ਮੈਂ ਉੱਥੇ ਆਉਂਦੀ ਹੋਈ ਇੱਕ ਮਹਿਰੂਨ ਜਿਹਾ ਕਲਰ ਦਾ ਸੂਟ ਦੇਖਿਆ ਸੀ ਮੈਨੂੰ ਸੋਹਣਾ ਲੱਗਦਾ ਸੀ ਲੇਕਿਨ ਅਸੀਂ ਜਲਦੀ ਸੀ ਹਾਂਜੀ ਉੱਥੇ ਫਿਰ ਰਸਤੇ 'ਚ ਗੱਡੀ ਨਹੀਂ ਖੜ੍ਹੀ ਕਾਰ ਹੁੰਦੀ ਮਾਰ ਨੇ ਇੱਕ ਕਲਿੱਪ ਬਣਾਇਆ ਸੀ ਨਹੀਂ ਆਹ ਬਹੁਤ ਪਿਆਰਾ ਅੰਮੀ ਦਾ ਸੂਟ ਅੰਮੀ ਜੀ ਨੂੰ ਨਾ ਜਿਹੜਾ ਘੇਰੇ 'ਤੇ ਫੁੱਲ ਹਨ ਅੰਮੀ ਜੀ ਕਹਿੰਦੇ ਸੀ ਵੀ ਆਪਣੇ ਵਾਸਤੇ ਇਸ ਤਰ੍ਹਾਂ ਦੇ ਫੁੱਲਾਂ ਵਾਲੇ ਲੈ ਲੈਂਦੀਆਂ ਮੈਮ ਥੋੜ੍ਹੇ ਖਿੱਚ ਕੇ ਤਾਂ ਕਰਿਓ ਅਤੇ ਮੈਨੂੰ ਨਹੀਂ ਲਿਆ ਕੇ ਦਿੰਦੀਆਂ ਫਿਰ ਮੈਂ ਨਾ ਫੁੱਲ ਦੇਖੇ ਸੀ ਤਾਂ ਮੈਂ ਲੈ ਲਿਆ ਮੈਂ ਕਿਹਾ ਅੰਮੀ ਜੀ ਨੂੰ ਵੀ ਬੜੇ ਫੁੱਲ ਦਾ ਨਾ ਸ਼ੌਕ ਹੁੰਦਾ ਨਾਲੇ ਅੰਮੀ ਜਿਹੜਾ ਤੁਹਾਡਾ ਅੱਗੇ ਸੀਤਾ ਸੀ ਨਾ ਵਸਕੋਸ ਦਾ ਲੈ ਕੇ ਗਾਜਰੀ ਜਿਹਾ ਉਹ ਬਹੁਤ ਪਿਆਰਾ ਲੱਗਿਆ ਤੁਹਾਨੂੰ ਪਾ ਕੇ ਚਲੋ ਇਹ ਵੀ ਸੀ ਲਾਂਗੇ ਹੁਣ ਅਤੇ ਉਹ ਜਿਹੜਾ ਦੂਸਰਾ ਇੱਕ ਹੋਰ ਰੱਖਿਆ ਹੋਇਆ ਤੁਸੀਂ ਹਾਂ ਉਹ ਸਕਿਨ ਜਿਹਾ ਹਾਂ ਜਿਹੜਾ ਗਰਮੀਆਂ ਨੂੰ ਜਿੰਨੇ ਹੋਣ ਉਨੇ ਥੋੜ੍ਹੇ ਸਕਿਨ ਸ਼ਲਵਾਰ ਆ ਸਾਦਾ ਦੁਪੱਟਾ ਨਹੀਂ ਲਿਆ ਜਾਂਦਾ ਤੁਹਾਡੇ ਕੋਲ ਤੁਸੀਂ ਨਾਲ ਉੱਪਰ ਕੋਈ ਹੋਰ ਦੁਪੱਟਾ ਸਟੋਲਰ ਵਗੈਰਾ ਲੈ ਲਿਓ ਸਹੀ ਅੱਛਾ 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 ਸਹੀ ਨਹੀਂ ਤੁਸੀਂ ਸਿਲਾਈ ਕਰਵਾ ਲਓ ਗਰਮੀ ਹਲੇ ਤਾਂ ਗਰਮੀ ਆਉਣੀ ਆ ਨਹੀਂ ਸਹੀ ਹੈ ਵੀ ਸਿਲਾਈ ਕਰ ਲਾਂਗੇ ਹਾਂਜੀ ਹਾਂ ਬੱਚਿਆਂ ਦੇ ਪੇਪਰ ਹੋਏ ਹਲੇ ਅਸੀਂ ਦੋ ਕੁ ਚਾਰ ਦਿਨ ਇੱਥੇ ਹੀ ਹਾਂ ਅਤੇ ਅੱਛਾ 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 ਰੀਲਾਂ ਵਗੈਰਾ ਬਾਸ ਭਾਈ ਗਿਆ ਸੀ ਜ਼ਿਹਨ 'ਚ ਹੀ ਨਿਰਿਆ ਨਾਲ ਕੱਪੜਾ ਦੇ ਦਿੰਦੇ ਨਾ ਅੱਛਾ ਸਹੀ ਸਹੀ ਠੀਕ ਸਾਲਣ ਉੱਥੋਂ ਕਿਚਨ 'ਚ ਆ ਬੇਟਾ ਹੁਣ ਮੰਮਾ ਹੁਣੀ ਤੇਰੀਆਂ ਉਹਨਾਂ ਦੀ ਰੋਟੀ ਪਕਾਉਂਦੀਆਂ ਪਈਆਂ ਵਾ ਸਹੀ ਹੋ ਗਿਆ ਸਹੀ ਨਹੀਂ ਠੀਕ ਆ ਸੀ ਲਾਂਗੇ ਕੋਈ ਡਰ ਨਹੀਂ ਸਹੀ ਹੋ ਗਿਆ ਚਲੋ ਅੱਛਾ ਅੱਛਾ ਚੱਲ ਆਪੇ ਕੁੜੀਆਂ ਨਿੱਕੀਆਂ ਲਈ ਫਿਰਨਗੀਆਂ ਸਹੀ ਹੋ ਗਿਆ ਠੀਕ ਹੋ ਗਿਆ ਹਾਂ ਇਹ ਵੀ ਚਾਰ ਚੁਫੇਰੇ ਪੀਕੋ ਕਰਾਉਣੀ ਪੈਣੀ ਹਾਂਜੀ ਹਾਂਜੀ ਨਹੀਂ ਤੁਹਾਡੇ ਕੋਲ ਨਹੀਂ ਲਿਆ ਜਾਣਾ ਤੁਹਾਡੇ ਤਾਂ ਅੱਗੇ ਬਾਜ਼ੂ ਨਹੀਂ ਕੰਮ ਕਰਦੇ ਤਾਂ ਚਲੋ ਇਹ ਆਪੇ ਕੋਈ ਕੁੜੀ ਲੈ ਲਊਗੀ ਅੱਛਾ ਜੀ ਫਿਆਜ਼ ਭਾਈ ਆ ਇੱਥੋਂ ਇੱਟਾਂ ਦੀਆਂ ਢਾ ਰਹੇ ਆ ਅੱਜ ਆਉਣਾ ਵਾ ਇਹਦਾ ਮਤਲਬ ਸਮਾਨ ਕੁਛ ਹੋਰ ਮਕਾਨ ਜਿਹੜੇ ਬਣਦੇ ਆ ਅਤੇ ਇੱਥੋਂ ਦੀ ਗੱਡੀ ਲੰਘਣੀ ਆ ਪਤਾ ਨਹੀਂ ਫਿਆ ਇੱਧਰੋਂ ਆਉਣੀ ਕਿਹੜੀ ਸਾਈਡ ਤੋਂ ਆ ਅੱਛਾ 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 ਸਹੀ ਠੀਕ ਅਤੇ ਫਿਰ ਦੁਬਾਰਾ ਬਣਨੀ ਪਊਗੀ ਆ ਨਾਲੀ ਜੀ ਅੱਛਾ ਅੱਛਾ ਸਹੀ ਠੀਕ ਚਲੋ ਜੀ ਤਿਆਰੀਆਂ ਹੋ ਰਹੀਆਂ ਵਾ ਗੱਡੀ ਦਾ ਸਮਾਨ ਆਉਣਾ ਵਾ ਅਤੇ ਖੈਰੋ ਖਰੀਅਤ ਨਾਲ ਲੈ ਕੇ ਆਉਣ ਅਤੇ ਛੇਤੀ ਫਿਆਜ਼ ਬਾਈ ਨੇ ਮਕਾਨ ਸ਼ੁਰੂ ਕਰਵਾ ਦੇਣੇ ਹੁਣ ਕਣਕਾਂ ਸਮੇਟੀਆਂ ਗਈਆਂ ਸਮਝ ਲਓ ਅੱਛਾ ਜੀ ਇਹ ਭਾਬੀ ਆਸੀਆ ਨੇ ਆਪਣੇ ਕੱਪੜੇ ਸ਼ੀਲਿੰਗ ਕਰਕੇ ਪਾਇਆ ਕੁਛ ਸੂਟ ਅਤੇ ਕੁਛ ਫੇਅਰ ਕਰੇਗੀ ਮੈਨੂੰ ਆਹ ਗਲੇ ਦਾ ਮਨ ਵਾਲਾ ਆਹ ਜਿਹੜਾ ਮਤਲਬ ਮੈਨੂੰ ਡਾਈ ਵਾਲੇ ਕੱਪੜੇ ਜ਼ਿਆਦਾ ਪਸੰਦ ਹਨ ਅੱਜ 'ਚ ਦੋ ਤਿੰਨ ਕਲਰ ਆਉਂਦੇ ਆ ਮੈਂ ਖੁਦ ਵੀ ਜਿਹੜਾ ਹੁਣ ਅੱਗੇ ਉਤਾਰਿਆ ਇਸ ਤਰ੍ਹਾਂ ਹੀ ਆ ਮੇਰਾ ਅਤੇ ਦੂਸਰਾ ਬਲੈਕ ਵੀ ਕਿਉਂਕਿ ਮੈਂ ਤੇਰੇ ਨਾਲ ਹੀ ਸੀ ਪਸੰਦ ਤਾਂ ਆਪਾਂ ਦੋਨਾਂ ਦੀ ਹੋਈ ਆ ਅਤੇ ਇਹ ਵੀ ਪਿਆਰਾ ਵਾ ਜਿਹੜਾ ਤੇਰਾ ਔਰੇਂਜ ਉਹ ਵੀ ਪਿਆਰਾ ਤੇਰਾ ਬਿਲੂ ਵੀ ਪਿਆਰਾ ਵਾ ਤੇਰਾ ਜਿਹੜਾ ਯੈਲੋ ਵੀ ਪਿਆਰਾ ਵਾ ਤਕਰੀਬਨ ਸਾਰੇ ਕੱਪੜੇ ਪਿਆਰੇ ਨੇ ਹਾਂ ਸਾਰੀ ਪਿਆਰੀ ਉਹ ਆਪਣੀ ਜਗ੍ਹਾ ਤੇ ਸੋਹਣਾ ਲੱਗਦਾ ਪਿਆ ਉਹ ਆਪਣੀ ਜਗ੍ਹਾ ਹਾਂਜੀ ਹਰ ਇੱਕ ਦੀ ਆਪਣੀ ਆਪਣੀ ਜਗ੍ਹਾ ਵਾ ਮਤਲਬ ਸੋਹਣਾ ਆਪਣੀ ਆਪਣੀ ਜਗ੍ਹਾ ਤੇ ਲੱਗਦਾ ਪਿਆ ਬਹੁਤ ਜ਼ਿਆਦਾ ਉੱਠਦਾ ਪਿਆ ਹਾਂਜੀ ਤੇ ਚਲੋ ਅੱਲਾ ਤੈਨੂੰ ਪਾਣਾ ਨਸੀਬ ਕਰੇ ਤੇ ਚਲੋ ਆ ਜਾਓ ਜਿਹੜਾ ਕੰਮ ਚੱਲੀ ਨਾ ਆਪਾਂ ਹਾਂਜੀ ਚਲੋ ਕਾਫੀ ਉੱਚਾ ਬੋਲ ਲਗਾਤਾ ਇਸ ਸਾਈਡ ਤੇ ਬਜਰੀਆ ਲਈ ਟਰਾਲੀ ਆਈ ਆ ਅਤੇ ਫਿਆਜ਼ ਬਾਈ ਨੇ ਇੱਥੇ ਦੀਵਾਨਾ ਮਤਲਬ ਲਵਾਈ ਆ ਹਾਂਜੀ ਇਹ ਦੇਖੋ ਜੈਕ ਵਾਲੀ ਟਰਾਲੀ ਆ ਅਤੇ ਇੱਥੇ ਲਾਉਂਦੇ ਪਏ ਆ
अच्छा जी, ऐसी साड़ी अज्ज दी वीडियो अगर पसंद आए लाइक ते शेयर जरूर करियो ते सानू दियो इजाजत। फिर मिलेंगे एक नई वीडियो च। अपना बहुत सारा ख्याल रखियो। रब सुनदे वाले रब रखा। अल्लाह हाफिज़।